ਪ੍ਰੈਪਰੇਸ਼ਨ ਕਰ ਸਕਦੇ ਹੋ। ਸੋ ਲੈਟਸ ਸਟਾਰਟ ਵਿਦ ਦ ਵੈਰੀ ਫਰਸਟ ਕੁਐਸਚਨ ਜੋ ਤੁਹਾਨੂੰ ਐਗਜ਼ਾਮੀਨਰ ਹਮੇਸ਼ਾ ਹੀ ਪੁੱਛਦਾ ਹੈ, what is your full name? And of course, exactly the way it is mentioned on your passport, ਤੁਹਾਨੂੰ ਉਹੀ ਕਹਿਣਾ ਚਾਹੀਦਾ। ਫੋਰ ਐਗਜ਼ਾਮਪਲ ਉੱਥੇ ਕਲਾਸ ਦੇ ਵਿੱਚ ਅਗਰ ਕੋਈ ਸੁਖਪ੍ਰੀਤ ਕੌਰ ਹੈ ਤਾਂ ਉਹ ਕਹੇਗੀ ਕਿ ਵੈਲ ਮਾਈ ਨੇਮ ਇਜ਼ ਸੁਖਪ੍ਰੀਤ ਕੌਰ। ਜਾਂ ਤੁਸੀਂ ਅਗਰ ਤੁਹਾਡੇ ਪਾਸਪੋਰਟ ਦੇ ਉੱਪਰ ਸਰਨੇਮ ਵੀ ਮੈਂਸ਼ਨ ਆ, ਫੋਰ ਐਗਜ਼ਾਮਪਲ ਰਮਨਦੀਪ ਕੌਰ ਗਿੱਲ, ਠੀਕ ਹੈ, ਤਾਂ ਤੁਸੀਂ ਇਹਨੂੰ ਬ੍ਰੇਕਅਪ ਵੀ ਕਰ ਸਕਦੇ ਹੋ ਦੈਟ ਮਾਈ ਫਰਸਟ ਨੇਮ ਇਜ਼ ਰਮਨਦੀਪ ਕੌਰ ਐਂਡ ਮਾਈ ਲਾਸਟ ਨੇਮ ਇਜ਼ ਗਿੱਲ। ਐਂਡ ਜਨਰਲੀ ਐਗਜ਼ਾਮਿਨਰ ਨੈਕਸਟ ਕੁਐਸਚਨ ਇਹੀ ਪੁੱਛਦਾ ਤੁਹਾਨੂੰ ਦੈਟ ਵੇਅਰ ਆਰ ਯੂ ਫਰੋਮ। ਇਟ ਡਿਪੈਂਡਸ ਕਿ ਤੁਹਾਡੀ ਡੇਟ ਆਫ ਬਰਥ ਤੇ ਲੋਕੇਸ਼ਨ ਇਹ ਸਾਰੀਆਂ ਚੀਜ਼ਾਂ ਪਾਸਪੋਰਟ ਦੇ ਉੱਪਰ ਲਿਖੀਆਂ ਹੁੰਦੀਆਂ ਨੇ। ਹੋ ਸਕਦਾ ਤੁਹਾਡਾ ਸੇਮ ਹੀ ਬਰਥ ਪਲੇਸ ਹੋਵੇ ਜੋ ਪਾਸਪੋਰਟ ਦੇ ਉੱਪਰ ਮੈਂਸ਼ਨ ਹੈ, ਡਿਫਰੈਂਟ ਵੀ ਹੋ ਸਕਦਾ, ਨਥਿੰਗ ਟੂ ਵਰੀ। ਸੋ ਇਟਸ ਨਾਟ ਕਿ ਤੁਸੀਂ ਉਹਦੀ ਉਹੀ ਗੱਲ ਕਰਨੀ ਹੈ ਜਿਹੜੀ ਪਾਸਪੋਰਟ ਦੇ ਉੱਪਰ ਮੈਂਸ਼ਨ ਹੈ। ਯੂ ਕੈਨ ਸਿੰਪਲੀ ਸੇ ਦੈਟ ਆਈ ਕਮ ਫਰੋਮ ਫਲਾਨੀ ਪਲੇਸ। ਦੋ ਚੀਜ਼ਾਂ ਇੱਥੇ ਜੋ ਹਮੇਸ਼ਾ ਧਿਆਨ ਚ ਰੱਖੋਗੇ, ਪਹਿਲੀ ਚੀਜ਼ never say that I belong to. It's very Indian English. It's incorrect. Don't say that I belong to. ਤੁਸੀਂ ਕਹਿ ਸਕਦੇ ਹੋ I am from, I come from. Try to avoid the name of your village, right? ਝੋਟੀਆਂ ਖੁਰਦ, ਆਪਣਾ ਲੰਡੇ ਕੇ, ਬੜੇ ਥੋੜੇ ਜਿਹੇ ਟਿਪੀਕਲ ਇੰਡੀਅਨ ਪੰਜਾਬੀ ਨੇਮ ਹੈਗੇ ਨੇ ਆਪਣੇ ਪਿੰਡਾਂ ਦੇ। ਬੈਟਰ ਇਹ ਹੈ ਕਿ ਤੁਸੀਂ ਸਿੰਪਲੀ ਕਹੋ ਦੈਟ ਆਈ ਕਮ ਫਰੋਮ ਅ ਸਮਾਲ ਵਿਲੇਜ ਵਿਚ ਇਜ਼ ਇਨ ਡਿਸਟ੍ਰਿਕਟ Moga district, Firozpur district, Ludhiana, northern part of India, yeah, and it is a northern state. Yes, it is in the state of Punjab. It's enough. इससे ज़्यादा कुछ भी कहने की लोड़ नहीं है. So, a reasonable answer is that I come from a small village which is like 5 kilometers from the main district Moga, या main city Moga, and it is in the state of Punjab. Right. So next ਉਹ ਜਿਹੜਾ examiner ਆ ਹੁਣ ਉਹ ਤੁਹਾਨੂੰ ਕਹੇਗਾ now I would ask you few questions related to the topic driving. So ਤੁਸੀਂ ਆਪਣੇ ਆਪ ਨੂੰ ਉਸ ਮੋਡ ਵਿੱਚ ਲੈ ਜਾਣਾ ਕਿ ਤੁਸੀਂ ਹੁਣ ਡਰਾਈਵਿੰਗ ਦੇ ਨਾਲ ਰਿਲੇਟਡ ਕੁਐਸਚਨਸ ਨੂੰ ਆਨਸਰ ਕਰਨ ਲਈ ਰੈਡੀ ਹੋ। ਦੋ ਚੀਜ਼ਾਂ ਧਿਆਨ ਚ ਰੱਖੋਗੇ। ਪਹਿਲੀ ਚੀਜ਼ ਕਿ ਕਦੇ ਵੀ ਕੋਸ਼ਿਸ਼ ਕਰੋ ਕਿ ਉਹਦਾ ਆਨਸਰ ਆ ਤੁਸੀਂ ਨੈਗੇਟਿਵ ਨਾ ਦਿਓ, ਹਮੇਸ਼ਾ ਪੋਜ਼ਿਟਿਵ ਆਨਸਰ ਦਿਓ। ਹਾਂ, ਗੱਲ ਕੋਈ ਬਹੁਤ ਤੁਹਾਡੇ ਲਈ ਹਾਈਪੋਥੈਟੀਕਲ ਆ, ਤੁਸੀਂ ਉਹ ਕਦੇ ਕੁਝ ਕੀਤਾ ਹੀ ਨਹੀਂ ਹੈ, ਇਨ ਦੈਟ ਕੇਸ ਤੁਸੀਂ ਨੈਗੇਟਿਵ ਆਨਸਰ ਦਿਓ। ਅਦਰਵਾਈਜ਼ ਫੋਰ ਐਗਜ਼ਾਮਪਲ ਉਹ ਕਵੇ ਕਿ ਟੈਲੀਵਿਜ਼ਨ ਤੁਸੀਂ ਦੇਖਦੇ ਹੋ ਤਾਂ ਨੈਗੇਟਿਵ ਆਨਸਰ ਨਹੀਂ ਦੇਣਾ, ਕਿਉਂਕਿ ਆਉਣ ਵਾਲੇ ਅਗਲੇ ਜਿੰਨੇ ਵੀ ਕੁਐਸਚਨਸ ਨੇ ਉਹ ਸਿਮਿਲਰ ਟੌਪਿਕ ਦੇ ਨਾਲ ਐਸੋਸੀਏਟਡ ਹੋਣਗੇ ਵਿਚ ਵੁੱਡ ਮੇਕ ਇਟ ਵੈਰੀ ਡਿਫਿਕਲਟ ਫॉर ਯੂ ਟੂ ਆਨਸਰ ਦੀ ਅਪਕਮਿੰਗ ਕੁਐਸਚਨਸ। ਦੂਸਰੀ ਚੀਜ਼ ਜਿਹੜੀ ਤੁਸੀਂ ਧਿਆਨ 'ਚ ਰੱਖੋਗੇ ਕਿ ਇੱਥੇ ਤੁਹਾਡਾ ਆਨਸਰ ਆ ਜਿਹੜਾ ਸ਼ਾਰਟ ਪਿਨ ਪੁਆਇੰਟਡ ਹੋਣਾ ਚਾਹੀਦਾ, ਬਹੁਤ ਲੰਬੀ ਗੱਲ ਘੁਮਾ ਕੇ ਨਹੀਂ ਕਰਨੀ, ਠੀਕ ਹੈ। ਇੰਟਰੋਡਕਟਰੀ ਟੌਪਿਕ ਹੈ, ਤੁਹਾਡੇ ਕੁਐਸਚਨਸ ਨੇ, ਤੁਹਾਡੇ ਨਾਲ ਰਿਲੇਟਡ ਕੁਐਸਚਨ ਹੈ, ਜਿਹਦੇ ਕਰਕੇ ਇਹ ਨਹੀਂ ਕਹਿਣਾ ਇਨ ਮਾਈ ਓਪੀਨੀਅਨ ਵਾਟ ਆਈ ਬਿਲੀਵ। ਸਿੰਪਲੀ ਤੁਹਾਡੀ ਆਪਣੀ ਗੱਲ ਹੋ ਰਹੀ ਹੈ ਕਿ ਤੁਸੀਂ ਇਹ ਕਰਦੇ ਹੋ ਕਿ ਨਹੀਂ ਕਰਦੇ। ਹਾਂ ਮੈਂ ਕਰਦਾ ਜਾਂ ਹਾਂ ਮੈਂ ਨਹੀਂ ਕਰਦਾ, ਕੁਇਕ ਆਨਸਰ ਦਿਓਗੇ। ਸੋ ਅਪਰੋਕਸੀਮੇਟਲੀ 10 to 15 seconds ਜਿਹੜਾ ਆਈਡੀਅਲੀ ਤੁਹਾਡਾ ਇਹ ਆਨਸਰ ਹੋਣਾ ਚਾਹੀਦਾ। ਸੋ ਕੁਐਸਚਨ, ਡੂ ਯੂ ਲਾਈਕ ਡਰਾਈਵਿੰਗ। ਹੁਣ ਤੁਹਾਡੇ ਵਿੱਚ ਹੋ ਸਕਦੇ ਆ ਜਿਨ੍ਹਾਂ ਨੂੰ ਜਿਹੜੀ ਡਰਾਈਵਿੰਗ ਕਰਨੀ ਨਹੀਂ ਆਉਂਦੀ, ਬਟ ਐਜ਼ ਸੈਡ ਕਿ ਆਨਸਰ ਪੋਜ਼ਿਟਿਵ ਰੱਖੋ। ਆਫ ਕੋਰਸ ਆਈ ਇੰਜੋਏ ਡਰਾਈਵਿੰਗ। Unfortunately, I do not know how to drive, but I love to sit with my father or with my family and in a car, and we often go for long drives. ठीक है, so यही जो ਤੁਹਾਨੂੰ ਆਂਦੀ ਆ, yes, I definitely enjoy driving. I often go for long drives with my friends, and it is the best thing for me to do to relax my mind. Right. So next question is, where was the last place you drove? Completely hypothetical ਹੁੰਦਾ IELTS, ਬਿਲਕੁਲ ਇਹਦੇ ਬਾਰੇ ਤੁਹਾਨੂੰ ਪ੍ਰੈਕਟੀਕਲੀ ਤੇ ਟਿਪੀਕਲੀ ਸੋਚਣ ਦੀ ਲੋੜ ਨਹੀਂ ਹੈ ਕਿ ਹੁਣ ਲਾਸਟ ਟਾਈਮ ਮੈਂ ਡਰਾਈਵ ਕਰਕੇ ਕਿੱਥੇ ਗਿਆ ਸੀਗਾ, ਠੀਕ ਹੈ ਨਾ। ਉਹ ਜਿਵੇਂ ਆਪਣਾ ਬਾਬਾ ਜਿਹੜਾ ਸਮੋਸੇ ਖਵਾਉਂਦਾ ਕਿ ਬੂਟ ਕਬ ਪॉलिश करवाए थे आपने, ये कब करा। ਉੱਥੇ ਦੇਖਿਓ ਬੰਦੇ ਕਿਵੇਂ ਜਵਾਬ ਦਿੰਦੇ ਕਿਸ ਕਹਿੰਦੇ, ਬਾਬਾ ਜੀ 8 ਮਹੀਨੇ ਪਹਿਲੇ ਹਮਨੇ ਜੂਤਾ ਪਾਲਿਸ਼ ਕਰਵਾਇਆ ਥਾ। ਇੱਦਾਂ ਕਿਸੇ ਨੂੰ ਯਾਦ ਥੋੜੀ ਹੁੰਦਾ ਯਾਰ ਕਿੰਨੇ ਕਦੋਂ ਕਰਾਇਆ ਕਦੋਂ ਨਹੀਂ, ਬਸ ਐਵੇਂ ਹੀ ਛੱਡ ਦਿਓ ਆਪਣੀ। ਉਹ ਕਹਿੰਦਾ ਲਾਸਟ ਟਾਈਮ ਤੁਸੀਂ ਕਿੱਥੇ ਗਏ ਸੀ, ਤਾਂ ਦੇਖੋ ਤੁਸੀਂ ਕਿੱਥੇ ਜਾਣਾ। ਵੈਲ ਲਾਸਟ ਟਾਈਮ ਆਈ ਡਰੋਵ ਟੂ ਲੁਧਿਆਣਾ ਸਿਟੀ ਵਿਦ ਮਾਈ ਫਰੈਂਡ
Actually, we had to do a bit of shopping and we visited the shopping mall ਜਾਂ mall ਦਾ ਨਾਮ ਵੀ ਲੈ ਸਕਦੇ ਹੋ. Similarly, ਤੁਸੀਂ ਪਿਕਨਿਕ ਦੀ ਗੱਲ ਕਰ ਸਕਦੇ ਹੋ, ਕਿਤੋਂ ਦੀ ਵੀ ਗੱਲ ਕਰ ਸਕਦੇ ਹੋ, and that would be your last drive. Question ਪੁੱਛਣ ਦੇ ਰੀਜ਼ਨ ਹੈਗੇ ਆ ਤੁਹਾਡੇ ਟੈਂਸ ਨੂੰ check करना कि how comfortably you speak and you also take care of the grammar. ठीक है, ऊपर वाला क्वेश्चन ਸੀ do you like present indefinite tense ਸੀਗਾ, ਸੋ ਤੁਹਾਡਾ ਟੈਂਸ ਦਾ ਵਿੱਚ ਰਹਿ ਕੇ ਆਨਸਰ ਦੇਣਾ ਜ਼ਰੂਰੀ ਸੀ. ਤੁਸੀਂ ਆਨਸਰ ਵੀ ਡੈਫੀਨਿਟਲੀ ਇਨਡੈਫੀਨਿਟ ਚ ਹੀ ਦਿੱਤਾ ਕਿ ਹਾਂ ਮੈਨੂੰ ਪਸੰਦ ਆ. ਅਗਲਾ ਕੁਐਸਚਨ ਪਾਸਟ ਵਿੱਚ ਚਲਾ ਗਿਆ ਕਿ ਲਾਸਟ ਟਾਈਮ ਕਿੱਥੇ ਗਏ, ਤਾਂ ਤੁਹਾਡਾ ਸੈਕਿੰਡ ਫਾਰਮ ਆਫ ਵਰਬ ਨੂੰ ਯੂਜ਼ ਕਰਨਾ ਮਸਟ ਸੀਗਾ ਕਿ ਲਾਸਟ ਟਾਈਮ ਅਸੀਂ ਇੱਥੇ ਗਏ, ਅਸੀਂ ਐਕਚੁਅਲੀ ਆ ਕਰਨਾ ਸੀ ਜਿਹਦੇ ਕਰਕੇ ਅਸੀਂ ਉੱਥੇ ਗਏ, ਰਾਈਟ. ਨੈਕਸਟ, where do you like to sit in a car? So very interesting question. So a start we ho sakdi kaise question hai. Well, it's an interesting question. I always love to sit, ਮੈਂ ਤਾਂ ਕਹੂੰਗਾ 90% ਕੀ 100% ਜਿਹੜੇ ਵੀ ਬੰਦੇ ਨੂੰ ਮੌਕਾ ਮਿਲੇ ਉਹ ਹਮੇਸ਼ਾ ਫਰੰਟ ਸੀਟ ਤੇ ਹੀ ਬੈਠਣਾ ਪਸੰਦ ਕਰਦਾ. ਹਾਂ, ਪਿੱਛੇ ਵੀ ਕਈ ਲੋਕਾਂ ਨੂੰ ਪਸੰਦ ਹੁੰਦਾ. ਹਾਂ, ਰਾਜੇ ਮਹਾਰਾਜੇ ਵਰਗੇ ਲੋਕ ਉਹ ਜਿਹੜੇ ਪਿੱਛੇ ਦੇ ਬੈਠਣਾ ਪਸੰਦ ਕਰਦੇ, ਉਹਨਾਂ ਨੂੰ ਲੱਗਦਾ ਕਿ ਅਗਲੀ ਜਿਹੜੀ ਸੀਟ ਉਹ ਜਾਂ ਡਰਾਈਵਰ ਜਾਂ ਕੋ ਡਰਾਈਵਰ ਦੀ ਆ. Well, you can say I always prefer to sit at the front because I get a better view, right? And this is enough, I guess. ਜੇ ਤੁਸੀਂ rear ਕਹਿਣਾ ਪਿਛਲੀ ਸੀਟ ਲਈ ਆਪਾਂ REAR rear seat ਬੋਲਦੇ ਆ. If you wish, you can say that as well because I think that it is far more relaxing as compared to the front seat. And moreover, I love to take a nap whilst having a ride in a car, so I can easily take a nap. Yeah, I can sleep for a while. In contrast, at front seat, you have to be very alert. ਗੱਲ ਸਮਝ ਲੱਗੀ. ਸੋ ਇਹਨਾਂ ਵਿੱਚੋਂ ਕੋਈ ਵੀ ਈਜ਼ੀ ਸਟੇਟਮੈਂਟਸ ਤੁਸੀਂ ਪਿਕ ਕਰ ਲਓ. ਮੈਂ ਤਾਂ ਇਹੀ ਪਿਕ ਕਰੂੰਗਾ ਫਰੰਟ ਸੀਟ, comfortable and a better view that you cannot enjoy sitting at the rear seat. Now, next question is driving common in your country? And ਕਿਉਂ ਨਹੀਂ common ਹੋਊਗੀ, ਆਪਾਂ ਨੂੰ ਸਭ ਨੂੰ ਪਤਾ. ਇੱਕ word ਆਪਣੇ ਕੋਲ ਤੁਸੀਂ ਸਾਰੇ ਨੋਟ ਕਰ ਸਕਦੇ ਹੋ, personal mobility. ਪਰਸਨਲ ਮੋਬਿਲਿਟੀ ਦਾ ਮਤਲਬ ਆ ਤੁਸੀਂ ਕਿਤੇ ਵੀ ਜਾਣਾ ਜਾ ਸਕਦੇ ਹੋ. ਜਿਵੇਂ ਤੁਹਾਡੇ ਵਿੱਚੋਂ ਕੋਈ ਸਟੂਡੈਂਟ ਪਿੰਡ ਤੋਂ ਆਉਂਦੇ ਨੇ, ਬੱਸ ਤੇ ਆਉਂਦੇ ਨੇ, ਤਾਂ ਸਿਰਫ ਤੁਸੀਂ ਉਸ ਟਾਈਮ ਤੇ ਜੇ ਬੱਸ ਅੱਡੇ ਤੇ ਖੜੇ ਹੋ ਤੇ ਬੱਸ ਤੇ ਬਹਿ ਗਏ ਤਾਂ ਹੀ ਤੁਸੀਂ ਇੱਥੇ ਇੰਸਟੀਚਿਊਟ ਪਹੁੰਚੇ, ਨਹੀਂ ਤਾਂ ਨਹੀਂ ਪਹੁੰਚ ਸਕੇ. ਸਿਮਿਲਰਲੀ ਤੁਸੀਂ ਆਪਣੇ ਕਿਸੇ ਫਰੈਂਡ ਘਰੇ ਜਾਣਾ, ਕਿਸੇ ਹੋਰ ਸਿਟੀ ਜਾਂ ਪਿੰਡ ਵਿੱਚ ਰਹਿੰਦਾ, ਤਾਂ ਬੱਸ ਜਾਂ ਆਟੋ ਤੁਹਾਨੂੰ ਰਸਤੇ 'ਚ ਹੀ ਡ੍ਰੌਪ ਕਰੇਗਾ ਜਾਂ ਪੁਆਇੰਟ ਤੇ ਡ੍ਰੌਪ ਕਰੇਗਾ, ਤੁਹਾਨੂੰ ਘਰ ਦੇ ਵਿੱਚ ਜਾ ਕੇ ਜਾਂ ਘਰ ਜਾ ਕੇ ਨਹੀਂ ਡ੍ਰੌਪ ਕਰ ਸਕਦਾ. ਸੋ ਜਿਹਦੇ ਕਰਕੇ ਕੀ ਹੈ, ਤੁਹਾਡੀ ਇਹ ਪਰਸਨਲ ਮੋਬਿਲਿਟੀ ਤੁਹਾਨੂੰ ਪਬਲਿਕ ਵਹੀਕਲਸ ਨਾਲ ਨਹੀਂ ਮਿਲਦੀ. ਜਿਹੜੀ ਪਰਸਨਲ ਮੋਬਿਲਿਟੀ ਆ ਉਹ ਤੁਹਾਨੂੰ ਵਹੀਕਲਸ ਜਿਹੜੇ ਹੈਗੇ ਉਹ ਸਿਰਫ ਪ੍ਰਾਈਵੇਟ ਵਹੀਕਲਸ ਦਿੰਦੇ ਨੇ. ਸੋ ਦਿਸ ਇਜ਼ ਵਾਟ ਯੂ ਕੈਨ ਯੂਜ਼ ਕਿ yes, it is very common among the people in my country to drive because the personal vehicles give them the personal mobility. For example, most people who work, they prefer to travel on their personal cars rather than taking public transport. So this is an ideal answer that would justify कि yes, ਇਹ ਇੱਕ ਬਹੁਤ ਹੀ common ਚੀਜ਼ ਹੈ ਜੋ ਲੋਕ ਆ ਮੇਰੇ ਕੰਟਰੀ 'ਚ ਕਰਦੇ ਨੇ. Moving on to the next topic, which is about schools. Do you like your school when you were a child? Did you like your school when you were a child? And ਮੈਂ ਪਹਿਲਾਂ ਹੀ ਕਹਿ ਚੁੱਕਾ, ਆਨਸਰਸ ਹਮੇਸ਼ਾ ਪੋਜ਼ਿਟਿਵ ਹੀ ਰੱਖੋ. ਤਾਂ ਉਹ ਪੁਰਾਣੇ ਸਕੂਲ ਦੀ ਚਾਹੇ ਤੁਹਾਨੂੰ ਕੋਈ ਚੀਜ਼ ਯਾਦ ਆ ਚਾਹੇ ਨਹੀਂ ਯਾਦ, ਤਾਂ ਹਮੇਸ਼ਾ ਸਕੂਲ ਦੇ ਵਿੱਚ ਉਹੀ ਗੱਲਾਂ ਨੇ. ਉਹਦੀ ਬਿਲਡਿੰਗ ਹੁੰਦੀ ਆ, ਉੱਥੋਂ ਦੇ ਟੀਚਰਸ ਹੁੰਦੇ ਨੇ, ਉੱਥੋਂ ਦੀਆਂ ਕੁਝ ਫੈਸਿਲਿਟੀਜ਼ ਹੁੰਦੀਆਂ ਨੇ, ਉਹਨਾਂ ਨੂੰ ਧਿਆਨ 'ਚ ਰੱਖ ਕੇ ਤੁਸੀਂ ਇਹ ਪੋਜ਼ਿਟਿਵ ਆਨਸਰ ਡਿਵੈਲਪ ਕਰ ਦਿਓ. Yes, indeed, I love the school I went to. It had a huge building and it was one of the famous school in the area. And I also love the teachers who taught me. That's it. What did you learn about ਹੁਣ of course ਅਗਰ ਆਪਾਂ ਸਕੂਲ ਜਾਵਾਂਗੇ ਤਾਂ of course ਸਾਰੀਆਂ ਹੀ ਚੀਜ਼ਾਂ ਬਾਰੇ ਸਿੱਖਦੇ ਹਾਂ, ਸਾਰੇ ਸਬਜੈਕਟਸ ਆਪਾਂ ਸਟੱਡੀ ਕਰਦੇ ਹਾਂ.
ਤੇ ਮੈਂ ਕਹੂੰਗਾ ਐਕਸਟਰਾ ਐਡ ਔਨ ਕਰਨ ਦੇ ਲਈ ਤੁਸੀਂ ਜ਼ਰੂਰ ਇੰਟਰੋਡਿਊਸ ਕਰ ਦਿਓ ਕਿ ਸਕੂਲ ਦੇ ਵਿੱਚ ਕੁਝ ਗੇਮਸ ਨੂੰ ਵੀ ਇੰਪੋਰਟੈਂਸ ਦਿੱਤੀ ਜਾਂਦੀ ਤੇ ਕੁਝ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੂੰ ਵੀ so well I enjoyed my school time thoroughly and I learned a lot. My school not only focused on the academics but there was also a focus on the sports, and I also took part in many extracurricular activities in my school days. Next is, did you have a favorite teacher? ਇਹ ਸਭ ਦਾ ਹੀ ਹੁੰਦਾ, ਤੁਹਾਡਾ ਵੀ ਡੈਫੀਨੇਟਲੀ ਹੋਏਗਾ ਕੋਈ ਨਾ ਕੋਈ। ਕਈ ਟੀਚਰ ਹੁੰਦੇ ਆ ਜਿਹੜੇ ਤੁਹਾਨੂੰ ਬੜੇ ਪਿਆਰ ਨਾਲ ਬੁਲਾਉਂਦੇ ਆ, ਕਈ ਟੀਚਰ ਤਾਂ ਕੰਮ ਹੀ ਕਰਾ ਲੈਂਦੇ, ਜਾਂ ਪਾਣੀ ਲਿਆ ਦੇ ਜਾਂ ਮੇਰਾ ਪਰਸ ਉਹਦੇ 'ਚ ਰੱਖਦੇ, ਬੱਚੇ ਇਹਦੇ 'ਚ ਬੜੇ ਖੁਸ਼ ਹੋ ਜਾਂਦੇ ਸੀ ਮੇਰੇ ਵਰਗੇ ਤਾਂ। ਸੋ ਫੇਵਰੇਟ ਟੀਚਰ ਆਪਾਂ ਅਨਡਾਊਟਡਲੀ ਟੀਚਰ ਦੀ ਗੱਲ ਕਰਾਂਗੇ ਤਾਂ ਉਹਦੀ ਫਰੈਂਡਲੀ ਨੇਚਰ ਦੀ ਗੱਲ ਕਰਾਂਗੇ, ਠੀਕ ਹੈ, ਉਹਦਾ ਕੰਪੈਸ਼ਨੇਟ ਹੋਣ ਦੀ ਗੱਲ ਕਰਾਂਗੇ, ਸਿੰਪਥੈਟਿਕ ਹੋਣਾ। ਸੋ ਮਤਲਬ ਕਿ ਤੁਸੀਂ ਆਪਣੀ ਜਗ੍ਹਾ ਕੋਈ ਪਰਸਨਲ ਪ੍ਰੋਬਲਮ ਸੀ ਤਾਂ ਵੀ ਉਹਦੇ ਨਾਲ ਸ਼ੇਅਰ ਕਰ ਲੈਂਦੇ ਸੀ, ਰਾਈਟ? So yes, of course, I had a favorite teacher at school, and she was Mrs. Malti. कोई भी नाम ले लो. She had a very friendly nature, and she was very soft spoken. And the best thing is that I could easily share my personal problems with her. In fact, आप ਉਹਦੀ ਵੀ ਗੱਲ ਕਰ ਸਕਦੇ ਹਾਂ, and on every teacher's day, I used to make a card for her. Next question is, are there many rules in schools in your country? And we all know that schools ਵਿੱਚ ਬਹੁਤ ਸਾਰੇ rules ਹੁੰਦੇ ਨੇ, without rules schools ਚੱਲ ਹੀ ਨਹੀਂ ਸਕਦੇ, and prime motive ਆ ਜਿਹੜਾ ਉਹੀ ਹੁੰਦਾ ਕਿ ਬੱਚਿਆਂ ਨੂੰ ਆ ਜਿਹੜਾ ਉਹ discipline ਕੀਤਾ ਜਾ ਸਕੇ। and positive answer ਫੇਰ ਆਪਾਂ ਦੇਵਾਂਗੇ, undoubtedly the schools in my country have numerous rules and with the objective to keep the students disciplined, and this is perhaps the reason why at the same time I would say ज़्यादा easy upper statement कह सकते हैं, at the same time these rules are thoroughly implemented so that every student, yes, strictly implemented, and all the rules are strictly implemented so that every student follow the rules wholeheartedly या rigorously या simply ਇੱਥੇ finish ਕੀਤਾ ਜਾ ਸਕਦਾ so that every student follow the rules at school. Next is a house or apartment you would like to live in. Same cue card, dream house ਜੋ already ਆਪਣੇ speaking booster ਤੇ ਵੀ available ਆ, YouTube videos 'ਚ ਵੀ ਹੈਗੇ, ਤੁਹਾਨੂੰ ਹੁਣੇ time ਮਿਲੇਗਾ ਥੋੜੇ time 'ਚ prepare ਕਰਨ ਲਈ ਤੁਸੀਂ ਕਰ ਲਓਗੇ। ਆਈਡੀਆ ਬਹੁਤ ਹੀ realistic ਹੁੰਦਾ, dream house ਹੈ ਤੇ ਪਹਿਲੇ ਕੋਈ dream location choose ਕਰ ਲਓ, ਕੋਈ favorite city ਤੁਹਾਡਾ, it can be in the mountains, it can be Goa or it can be city like Chandigarh। ਉੱਥੋਂ ਦੇ ਵੈਦਰ ਦੀ ਗੱਲ ਕਰੋ, ਉੱਥੇ ਕਿਹੜੀ ਲੋਕੇਸ਼ਨ ਤੇ ਉਹ ਘਰ ਹੋਏਗਾ, ਅਪਾਰਟਮੈਂਟ ਹੋਏਗਾ ਜਾਂ ਹਾਊਸ ਹੋਏਗਾ। ਹਾਊਸ ਦੀ ਗੱਲ ਕਰੋ, ਬਹੁਤ ਵੱਡਾ ਹੋਏਗਾ, ਆਲੀਸ਼ਾਨ ਹੋਏਗਾ, ਉਹਦੇ ਚ ਬਾਹਰ ਆਊਟਸਾਈਡ ਇੱਕ ਵੱਡਾ ਸਾਰਾ ਲੌਨ ਹੋਏਗਾ, ਪਾਰਕਿੰਗ ਦੇ ਲਈ, ਗਰਾਜ ਦੇ ਲਈ ਉਹਦੇ ਵਿੱਚ ਆਪਣੀ ਜਗ੍ਹਾ ਹੋਏਗੀ ਫॉर ਪਾਰਕਿੰਗ ਦੇ ਲਈ, ਉੱਥੇ ਜਗ੍ਹਾ ਹੋਏਗੀ ਕਾਰਾਂ ਦੇ ਲਈ। ਦੈਨ ਇੰਟੀਰੀਅਰ ਦੀ ਗੱਲ ਕਰ ਸਕਦੇ ਹੋ ਕਿ ਵੈਲ ਫਰਨਿਸ਼ਡ ਹੋਏਗਾ, ਕਿੰਨੇ ਸਾਰੇ ਰੂਮ ਹੋਣਗੇ, ਹਰ ਫੈਮਿਲੀ ਮੈਂਬਰ ਦੇ ਲਈ ਇੰਡੀਵਿਜੂਅਲ ਰੂਮ ਹੋਏਗਾ, ਸਾਰੇ ਰੂਮਸ ਵੈਲ ਫਰਨਿਸ਼ਡ ਹੋਣਗੇ, ਮੋਡੂਲਰ ਕਿਚਨ ਹੋਏਗੀ, ਇੰਪੋਰਟਡ ਫਰਨੀਚਰ ਹੋਏਗਾ। ਫਿਰ ਪਰਟੀਕੂਲਰ ਮੈਂਬਰ ਦੇ ਪੁਆਇੰਟ ਆਫ ਵਿਊ ਦੇ ਨਾਲ ਕਹਿ ਸਕਦੇ ਹੋ ਕਿ ਮੇਰਾ ਫਰੈਂਡ ਜਿਹੜਾ ਉਹ ਫਿਟਨੈਸ ਫਰੀਕ ਹੈ, ਉਹਦੇ ਲਈ ਮੈਂ ਇੱਕ ਜਿਮ ਬਣਾਵਾਂਗਾ। ਮੇਰੇ ਮਦਰ ਰਿਲੀਜੀਅਸ ਲੇਡੀ ਨੇ, ਉਹਨਾਂ ਦੇ ਲਈ ਮੈਂ ਇੱਕ ਵਰਸ਼ਿਪ ਦੇ ਲਈ ਇੱਕ ਛੋਟਾ ਜਿਹਾ ਰੂਮ ਬਣਾਵਾਂਗਾ, ਐਂਡ ਉੱਥੇ ਇੱਕ ਰੂਫ ਟੌਪ ਤੇ ਇੱਕ ਸਵਿਮਿੰਗ ਪੂਲ ਹੋਏਗਾ। ਤੁਹਾਡੇ ਉੱਪਰ ਆ, ਤੁਹਾਡੇ ਡ੍ਰੀਮਸ ਨੇ, ਜੋ ਮਰਜ਼ੀ ਇਹਦੇ ਵਿੱਚ ਐਡ ਕਰਦੇ ਜਾਓ, ਉਦੋਂ ਤੱਕ ਐਡ ਕਰਦੇ ਜਾਓ ਜਿੰਨੀ ਦੇਰ ਤੱਕ ਤੁਹਾਡੀ ਲੈਂਥ ਕੋਈ ਕ੍ਰਾਸ ਨਹੀਂ ਕਰ ਜਾਂਦੀ ਅਪਰੋਕਸੀਮੇਟਲੀ 1 ਮਿੰਟ 30 ਸੈਕਿੰਡਸ ਨੂੰ। ਐਂਡ ਜਦੋਂ ਇਹ ਹੋ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਆਪਣਾ ਇਹ ਜਿਹੜਾ overall ਕਰਕੇ overall these are the things that I would like to see in my dream house, yeah, these things are what I'm looking forward, and this is what would my dream house would look like, yeah, the house I would love to live in. Now, part 3 ਜਿਹੜਾ ਹੈਗਾ, do you think it's better to rent
or to buy a place to live in? ਤੇ ਆਪਾਂ ਸਭ ਨੂੰ ਪਤਾ ਇਹਦੇ ਲਈ ਡਿਫਰੈਂਟ ਲੌਜੀਕਲ ਰੀਜ਼ਨਸ ਹੋ ਸਕਦੇ ਆ, ਤੇ ਮੈਂ ਇਹਦਾ ਬੜਾ ਸਿੰਪਲ ਜਿਹਾ ਆਈਡੀਆ ਦਿਆਂਗਾ ਕਿ ਪਹਿਲੀ ਗੱਲ ਤਾਂ ਪੈਸਾ ਹੋਣਾ ਚਾਹੀਦਾ ਬੰਦੇ ਕੋਲ ਆਪਣਾ ਬਾਏ ਕਰਨ ਦੇ ਲਈ। ਦੂਸਰਾ ਡਿਪੈਂਡ ਕਰਦਾ ਕਿ ਤੁਸੀਂ ਕਿੰਨੇ ਫਰੀਕੁਐਂਟਲੀ ਮੂਵ ਕਰ ਜਾਂਦੇ ਹੋ, ਰਾਈਟ? ਆਪਾਂ ਦੇਖਿਆ ਨਾ ਕਈ ਜੌਬਸ ਹੁੰਦੇ ਨੇ ਜਿਹਦੇ ਵਿੱਚ ਬੰਦਾ ਸਾਲ ਜਾਂ 2 ਸਾਲ ਦੇ ਵਿੱਚ, ਬੈਂਕਿੰਗ ਪ੍ਰੋਫੈਸ਼ਨਲਸ ਨੇ ਹਰ ਸਾਲ 2 ਸਾਲ ਬਾਅਦ, ਜਾਂ ਪੁਲਿਸ ਆਫਿਸਰਸ ਨੇ ਉਹਨਾਂ ਦੀ ਟ੍ਰਾਂਸਫਰ ਹੋ ਜਾਂਦੀ ਆ, ਸੋ ਜਿਹਦੇ ਕਰਕੇ ਇੱਕ ਜਗ੍ਹਾ ਤੇ ਉਹ ਲੌਂਗ ਟਾਈਮ ਰਹਿੰਦੇ ਹੀ ਨਹੀਂ, ਤਾਂ ਆਪਣਾ ਘਰ ਬਣਾਉਣ ਦਾ ਕੋਈ ਇੱਥੇ ਕੋਈ ਜ਼ਿਆਦਾ ਲੌਜਿਕ ਵੀ ਨਹੀਂ ਹੈ। ਸੋ ਦੀ ਆਂਸਰ ਵੁੱਡ ਬੀ, as far as I can understand, it is always better to buy one's own house, yeah, own a house. But if a person is not in position to buy or purchase his own property, at the same time he is doing a job for which he has to frequently move to different places, or move to different cities, in that case it is a better option to rent a place. Next question. How easy is it to find a place to live in your country? ਹੁਣ ਇਹ ਕਿੰਨਾ ਕੁ ਸੌਖਾ ਤੁਹਾਨੂੰ ਇਹ ਦੇਖਣਾ ਕਿ ਇੰਡੀਆ ਨੂੰ ਛੱਡੋ, ਤੁਸੀਂ ਕੈਨੇਡਾ ਜਾ ਕੇ ਦੇਖੋ, ਤੁਸੀਂ ਸਾਰੇ ਉੱਥੇ ਮੂਵ ਕਰੋਗੇ, ਤੁਸੀਂ ਇਹ ਦੇਖਣਾ ਵੀ ਰਹਿਣ ਵਾਲੀ ਥਾਂ ਲੱਭਣੀ ਕਿੰਨੀ ਕੁ ਸੌਖੀ ਹੈ। ਐਂਡ ਯੂ ਨੋ ਦੈਟ ਇਹਦੇ ਲਈ ਕੁਝ ਖਾਸ ਲੋਕ ਹੁੰਦੇ ਨੇ ਜੋ ਇਸ ਬਿਜ਼ਨਸ 'ਚ ਇਨਵੋਲਵਡ ਹੁੰਦੇ, ਤੇ ਆਪਾਂ ਇਹਨੂੰ ਰੀਅਲ ਏਸਟੇਟ ਦਾ ਬਿਜ਼ਨਸ ਬੋਲਦੇ ਹਾਂ, ਠੀਕ ਹੈ? ਸੋ ਰੀਅਲ ਏਸਟੇਟ ਵਾਲੇ, ਜਾਂ ਤੁਹਾਡੇ ਅੱਜ ਬਹੁਤ ਸਾਰੀਆਂ ਇੰਟਰਨੈਟ ਦੇ ਉੱਪਰ ਸਾਈਟਸ ਹੈਗੀਆਂ ਨੇ, ਜਾਂ ਨਿਊਜ਼ਪੇਪਰਸ ਦੇ ਵਿੱਚ ਸਾਨੂੰ ਟੂ ਲੈਟ ਬਾਰੇ ਪਤਾ ਚੱਲਦਾ ਰਹਿੰਦਾ, ਸੋ ਇਹਦੀ ਹੀ ਆਪਾਂ ਗੱਲ ਕਰਨੀ ਹੈ। I think it is quite easy to find about the places to live in. There are many who deal in the business of real estate, and they help us to find the properties to buy or to rent. At the same time, there are lots of online platforms and advertisements on television about the available properties or locations, and from there they can get to know about the places to live in, right? Next is, do you agree that there is a right age for young adults to stop living with the parents? ਵੈਸੇ ਆਪਣਾ ਕਲਚਰ ਅਲਾਓ ਨਹੀਂ ਕਰਦਾ, ਆਪਣੇ ਕਲਚਰ ਦੇ ਵਿੱਚ ਹਮੇਸ਼ਾ ਹੀ ਜਿਹੜੇ ਬੱਚੇ ਹੁੰਦੇ ਆ ਆਪਣੇ ਪੈਰੈਂਟਸ ਦੇ ਨਾਲ ਹੀ ਰਹਿੰਦੇ ਆ, ਲੌਂਗ ਟਾਈਮ ਆਪਣਾ ਰਿਲੇਸ਼ਨਸ਼ਿਪ ਰਹਿੰਦਾ ਉਹਨਾਂ ਦੇ ਨਾਲ, ਕਿਉਂਕਿ ਇੱਕ ਟਾਈਮ ਆ ਜਾਂਦਾ ਜਦੋਂ ਬਜ਼ੁਰਗਾਂ ਨੂੰ ਵੀ ਸਾਡੀ ਜ਼ਰੂਰਤ ਹੈ, ਜੇਕਰ ਤੁਸੀਂ ਉਹਨਾਂ ਦੇ ਨਾਲ ਰਹਿੰਦੇ ਹੋ ਤਾਂ। ਬਟ ਫਿਰ ਵੀ ਇਹਦੇ ਆਨਸਰ ਦੇ ਨਾਲ ਮੈਂ ਇੱਕ ਵਾਰੀ ਅਗਰੀ ਕਰ ਰਿਹਾ ਕਿ ਇੱਕ ਟਾਈਮ ਤੇ ਮੂਵ ਕਰ ਜਾਣਾ ਚਾਹੀਦਾ ਤਾਂ ਕਿ ਉਹ ਇੰਡੀਪੈਂਡੈਂਟ ਬਣ ਸਕਣ। ਹਾਂ, ਲੇਟਰ ਔਨ ਉਹਨਾਂ ਨੂੰ ਵਾਪਸ ਆਪਣੇ ਫੈਮਿਲੀ ਦੇ ਨਾਲ ਜੁੜ ਜਾਣਾ ਚਾਹੀਦਾ। ਸੋ ਜੋ ਬਹੁਤ ਹੀ ਪ੍ਰੈਕਟੀਕਲ ਹੈ, ਤੁਸੀਂ ਵੀ ਇਹੀ ਕਰਨਾ ਕਿ ਇੱਕ ਟਾਈਮ ਤੇ ਤੁਸੀਂ ਮੂਵ ਕਰ ਜਾਓਗੇ, ਲੇਕਿਨ ਵਾਪਸ ਤੁਸੀਂ ਜਾਂ ਇਹਨਾਂ ਦੇ ਨਾਲ ਰਹਿਣਾ ਸ਼ੁਰੂ ਕਰ ਦੋਗੇ ਇੱਥੇ, ਜਾਂ ਪ੍ਰੋਬੇਬਲੀ ਕੈਨੇਡਾ 'ਚ ਉਹਨਾਂ ਨੂੰ ਬੁਲਾ ਲਓਗੇ, ਹੋਣਾ ਵੈਸੇ ਇਹੀ ਹੈ। ਸੋ answer would be, yes, I agree to a great extent, because it is very important for young adults to learn to become self dependent, and the right age for them is to move is after completing their school or college education, so that they become self reliant, and once they know how they can survive on their own without being dependent on their parents, later on they can come and join their family once again. But yes, at least after completing their education, they must move to become a better person. Next is, what options are available to young couples looking for accommodation in your country? So ਕਿਹੜੇ options available ਨੇ? Options ਹਰ ਤਰ੍ਹਾਂ ਦੇ ਹੁੰਦੇ ਨੇ, but I would simply say ਕਿ young couples ਲਈ flats ਜਾਂ apartments ਕਾਫੀ ਰਹਿੰਦੇ ਨੇ। No doubt there are all sort of options available for the young couples, but the most popular are the one bedroom studios or flats and apartments, because they need a small place for accommodation that they can easily maintain, and flats and apartments are a better option for them as compared to big houses.